सत श्री अकाल जी, मैं गुरप्रीत दबड़ी खाना तुहाडा स्वागत है तुहाडे अपने यूट्यूब चैनल नैचुरल फार्मिंग कुदरती खेती ते। अज इस वेले मैं मालवे तो पहुँच चुकिया माझे दे विच ते पिंड दा नां धुंदा ते जिहड़ा मेरे नाल बैठा मुंडा इहदा नां हैगा यादविंदर सिंह यादी रंधावा छोटा ना। सो इन्हां ने मल्चिंग विधि दे नाल पौध बीजी है हाईब्रिड झोने की। दो किस्म की पौध हैगी है, तो एक किस्म मल्चिंग दे नाल बीजी गई है, एक किस्म की पौध है जिहड़ी आम तरीके नाल बीजी गई है। दोनों च की फर्क रहा, किसान का तजर्बा की कहिंदा, वो आपां इन्हां तों जानण की कोशिश करांगे। तो जे तुहानूं भी यह गलबात लगे ठीक, ये तकनीक लगे ठीक, तो अगली बार तो तुसी भी इस विधि नाल झोने की पौध बीजन का उपराला करिया करना। तो जिन्होंने बासमती की पौध हाले बीजनी है, वो इस विधि नाल जिन्हों असी मल्चिंग विधि कहने हैं उन्हों जरूर अपनाउन। सो गल करते हैं यादविंदर नाल। सत श्री अकाल भाजी। सत श्री अकाल भाजी। भाजी सब तो पहला तो यह दसो कि तुसी मल्चिंग विधि नाल केड़े केड़े किस्म के झोने की पौध बीजी। हाँ जी, आप मल्चिंग वाली जी कवेरी 468 हाईब्रिड जी, तो नॉन मल्चिंग जी सावा 134 जी। तो एक जी सब तो पहला बीजी से कि PR 147 PR 121 ठीक है। हाँ जी, हुण पहला तो यह दसो तुहाडा तजर्बा किवें रहा मल्चिंग दे नाल। बहुत सोहना तजर्बा, मेरे ख्याल ना जिहड़ा रवायती तजर्बा ना वह मैनू हुण इहदे अगे फेल जिहा नज़र आउंदा वा, भी ऐ लगदा जिद्दां इहदी वधिया नहीं हैगी पनीरी जी। जर्मीनेशन भी घट होंगी, एक आपां नूं साथी पाउणी पैंदी आ जी, ते मतलब दिनां दा बड़ा फर्क पै जांदा। इह बहुत दिन पहलां तैयार हो जांदी, बहुत दिन पिछे रह जांदी, ऐ लगदा जिद्दां ना काफ़ी समां पिछे आपां जी बैठे। सो दोस्तों, मल्चिंग विधि नाल जिहड़ी पनीरी बीजी जाती है वह आम तरीके नाल बीजी गई पनीरी तो पहला तैयार होंदी है। एक पॉइंट तुसीं इह कहा। बिल्कुल। दूजा पॉइंट है कि मल्चिंग विधि नाल जदों पनीरी बीजदे आ तां उहदे विच नदीन नाशक जहर इस्तेमाल नहीं करना पैंदा, उह ना पाउण करके जिहड़ा हैगा पनीरी नूं झटका नहीं लगता, सारे दे सारे बीज दी फुल जर्मीनेशन हुंदी है। बिल्कुल जी। ऐ जिहड़ी अपने हाथ च पौध है, मैं तो लाती जी, सूए च लाते, सूए लाते तुहाडे दंदी वड़दे सी ओदां ही ठीक है। ऐ जिहड़ी पौध है जी साडे हाथ च, तुसीं देख पा रहे होंगे इहदियां जड़ां ते ध्यान दिओगे तां जड़ां पूरियां चिट्टियां। हाँ जी। ते पौध दी जिहड़ी हाइट हैगी है इहनूं जे देखोगे तां काफ़ी, मैं घट्टो घट्ट 5.5 to 6 inches तक की इहदी हाइट इस वेले हैगी है। जिन्हें पुट लिया हाईब्रिड कवेरी 468 भाजी, किन्ने दिनों की पौध है ये? अपनी 9 दिन की पौध बनती है। 1 तरीक नूं आपां छामां नूं बीजी, 1 जून नूं जी छामी जी, उदों गां 24 घंटे ला लो, उस हिसाब दिन ला लीए तो 9 ही बनते दिन। सो दोस्तों अज 10वां, अजे पूरे 9 भी नहीं हुए ठीक है। सो दोस्तों, 9वें दिन पौध तुहाडी क्यारी दे विच खड़ी है, तुसीं देख पा रहे होंगे क्यारी दा सीन। 9वें दिन 6 inches की पौध जिहड़ी हैगी है इन्हां दी पौध वाली क्यारी दे विच खड़ी है, जिहदे पुट्टे नाल उहदे पिछे सब तो अहम जिहड़ा रीज़न है वो हैगा मल्चिंग विधि दे नाल इस पौध नूं बीजना। बिल्कुल। हुण किसानां नूं इह समझाओ कि भाई जिहड़ा शब्द आपां बारी बारी वरती जांदे आ मल्चिंग विधि, मल्चिंग विधि, इह है की है? असल च तुहाडी वीडियो वेखी सी मैं पहला जी, पहला तो अहीं रवायती जिवें आम आपां बीजदे पनीर किवें बीजदे आए आ, कंघा मार के, हाँ कंघा मार के उही छटा मार के पानी देना, हाँ 6 दिन निकलती नहीं पनीरी है ना जी, ये 5वें दिन एनी नहीं पनीरी हो जाती है जी जी, 5वें दिन एनी नहीं पनीरी हो जाती, उदो अगे ग्रोथ बहुत छेती करती। तो रवायती तरीका नहीं मैनू सही लग्या, हुण जिदा कि एक समा भी ज़्यादा लै गई जी, बी भी घट हो गया, पूरा रह गया बी विच है ना, विरली हो गई जी। तो सो दोस्तों, ये हुण तुहाडे सामने ताज़ी पट के लियांदी है ठीक है, तो यदि हाइट तू नज़र आँदी होगी, ए नहीं है भी असी अड्डो अड्ड गल करते हैं। हाँ तो जी, मल्चिंग है कि ये दसो किसान भरावान? मल्चिंग तो बहुत सोहनी चीज़ आ, मल्चिंग दे विच गंद भी नहीं होया, बी भी पूरा ढकया रहा, बी नूं धुप भी नहीं लगी, उन्हें प्रॉपर ग्रोथ कर ली सारी जी।
ਤੇ ਫਾਇਦੇ ਫਾਇਦੇ ਆ। ਇੱਕ ਵੀਰ ਪਿਛਲੀ ਵੀਡੀਓ 'ਚ ਕਹਿੰਦਾ ਸੀ ਜਿਹੜੀ ਆਪਾਂ ਤੁਹਾਨੂੰ ਭੇਜੀ ਸੀ ਕਿ ਮੂਰਖ ਬਣਾਉਣ ਦੇ ਲੋਕਾਂ ਨੂੰ ਕਿ ਜਿਹੜੀ ਪਨੀਰੀ ਹੋ ਗਈ ਆ, ਤਾਂ ਆਪਾਂ ਉਹਨੂੰ ਇਹ ਵੀ ਜਵਾਬ ਦਿੱਤਾ ਸੀ ਕਿ 6 ਦਿਨ ਤੁਸੀਂ ਸਾਡੇ ਕੋਲ ਆ ਜਾਓ ਅਤੇ ਰਾਸ਼ਨ ਪਾਣੀ ਸਾਡਾ ਹੋਊਗਾ ਅਤੇ ਤੁਸੀਂ ਕੋਲ ਬਹਿ ਕੇ ਵੇਖ ਲਿਓ ਅਤੇ ਆਪਾਂ ਕੁਝ ਪਾਇਆ ਤਾਂ ਨਹੀਂ ਪਾਇਆ। ਇਹਨੂੰ ਆਪਾਂ ਕੀ ਪਾਇਆ, ਇਹਨੂੰ ਆਪਾਂ 1 ਕਿਲੋ ਸਰੋਂ ਦੀ ਖਲ ਪਾਈ ਆ ਜੀ, 4 ਮਰਲਿਆਂ ਨੂੰ ਜੀ, ਅਤੇ 1 ਕਿਲੋ ਡਾਈ ਪਾਈ ਹੋਊਗੀ ਜੀ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹਜੇ ਤੱਕ ਪਾਇਆ। ਠੀਕ ਹੈ। ਸੋ ਦੋਸਤੋ, ਆਹ ਜਿਹੜੀ ਪਰਾਲੀ ਜਿਹਦੇ ਉੱਤੇ ਅਸੀਂ ਬੈਠੇ ਹਾਂ, ਇਸੇ ਪਰਾਲੀ ਦੇ ਨਾਲ ਬੀਜ ਦਾ ਛੱਟਾ ਲਾਉਣ ਤੋਂ ਬਾਅਦ ਤਿਆਰ ਕਿਆਰੀ ਦੇ ਵਿੱਚ ਬੀਜ ਨੂੰ ਚੰਗੀ ਤਰ੍ਹਾਂ ਢੱਕ ਦਿੱਤਾ ਜਾਂਦਾ। 2 ਇੰਚ ਮੋਟੀ ਅਤੇ ਪੂਰੀ ਸੰਘਣੀ ਪਰਤ ਪਰਾਲੀ ਦੀ ਕਿਆਰੀ ਦੇ ਵਿੱਚ ਪਾ ਦਿੱਤੀ ਜਾਂਦੀ ਹੈ। ਬੀਜ ਢੱਕਿਆ ਜਾਂਦਾ, ਜਦੋਂ ਇਸ ਤਰ੍ਹਾਂ ਹੋ ਜਾਂਦਾ ਉਸ ਤੋਂ ਬਾਅਦ ਪਾਣੀ ਜਿਹੜਾ ਹੈਗਾ ਅਸੀਂ ਦੇ ਦਿੰਦੇ ਹਾਂ ਪੌਦੇ ਨੂੰ, ਅਤੇ ਪਰਾਲੀ ਨਾਲ ਢੱਕਣ ਨੂੰ ਹੀ ਮਲਚਿੰਗ ਕਿਹਾ ਜਾਂਦਾ। ਬਿਲਕੁਲ ਠੀਕ ਹੈ ਜੀ। ਤਾਂ ਪਾਣੀ ਦੇ ਕੇ ਸਾਡਾ ਪਨੀਰੀ ਦੀ ਬਿਜਾਈ ਦਾ ਕੰਮ ਮੁਕੰਮਲ ਹੋ ਜਾਂਦਾ। ਉਸ ਤੋਂ ਬਾਅਦ 5ਵੇਂ ਦਿਨ ਸ਼ਾਮ ਨੂੰ 6 ਵਜੇ ਦੇ ਆਸੇ ਪਾਸੇ ਆਪਾਂ ਪਰਾਲੀ ਹਟਾ ਦੇਣੀ ਹੈ, ਬਾਹਰ ਕੱਢ ਦੇਣੀ ਹੈ, ਅਤੇ 6ਵੇਂ ਦਿਨ ਤੁਹਾਨੂੰ 2.5 ਤੋਂ 3 ਇੰਚ ਦੀ ਪੌਦ ਤੁਹਾਡੀ ਕਿਆਰੀ ਦੇ ਵਿੱਚ ਇੱਕ ਸਾਰ ਜੰਮੀ ਹੋਈ ਮਿਲੇਗੀ, ਨਜ਼ਰ ਆਏਗੀ, ਜਿਵੇਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਸੋ ਦੋ ਆਪਾਂ ਇੱਕ ਜਿਹੜਾ ਪਲੋਟ ਹੈ ਨਾਲ ਇਹਦੇ, ਹਾਂਜੀ ਉਹ ਸਾਵਾ 134, ਹਾਂਜੀ ਉਹ ਇਸੇ ਕਰਕੇ ਰੱਖਿਆ ਸੀ ਅਤੇ ਤਜਰਬੇ ਦੇ ਤੌਰ 'ਤੇ, ਚਲੋ ਵਰਾਇਟੀ ਨਹੀਂ ਸੇਮ ਹੋਈ ਪਰ ਤਜਰਬੇ ਦੇ ਤੌਰ 'ਤੇ ਰੱਖਿਆ। ਤਾਂ ਆਪਾਂ PR 147 ਜਿਹੜੀ ਪਹਿਲੀ ਬੀਜੀ ਸੀ ਉਹ ਵੀ ਤਜਰਬੇ ਦੇ ਤੌਰ 'ਤੇ ਰੱਖੀ, ਜਿਹਤੇ ਮਲਚਿੰਗ ਨਹੀਂ ਹੋਈ ਉਹਦੀ ਬਹੁਤ ਜ਼ਿਆਦਾ ਵਿਰਲੀ ਸੀ, ਮਤਲਬ ਬਹੁਤ ਵਿਰਲੀ ਕੀ ਮਤਲਬ ਹੋਈ ਨਹੀਂ, ਜਾਮੂ ਵੀ ਘੱਟ ਸੀ ਤਾਂ ਉਹੋ ਜਿਹੀ ਹੋਈ ਨਹੀਂ ਜੀ। ਅਤੇ ਮਲਚਿੰਗ ਵਾਲੀ ਪਨੀਰੀ ਕਾਲੀ, ਮਤਲਬ ਪੂਰੀ ਪੋਸ਼ਕ ਜਿਹੜੇ ਪੂਰੇ ਸੀ ਉਹਦੇ ਵਿੱਚ, ਹਰ ਚੀਜ਼ ਪ੍ਰੋਪਰ ਸੀ। ਅਤੇ ਇਹ ਹੁਣ ਪਿੱਛੇ ਤੁਸੀਂ ਸਾਵਾ 134 ਦੇਖ ਰਹੇ ਹੋ, ਇਹ ਸੇਮ ਡੇ ਸੇਮ ਤਰੀਕੇ ਨਾਲ ਤਿਆਰ ਕੀਤੇ ਹੋਏ ਖੇਤ ਦੇ ਵਿੱਚ, ਉਸੇ ਜਿੰਨੀ ਖੁਰਾਕ ਉੱਧਰ ਪਾਈ ਆ ਉਨੀ ਖੁਰਾਕ ਇੱਧਰ ਪਾਈ ਆ, ਤੁਸੀਂ ਦੋਨਾਂ ਦਾ ਫਰਕ ਆਪ ਦੇਖ ਸਕਦੇ ਹੋ। ਇਹਦੇ ਬੂਟੇ ਪੱਟੋਗੇ ਦੋ ਦੋਸਤੋ, ਇਹ ਹੈਗੀ ਆਪਣੀ ਮਲਚਿੰਗ ਵਿਧੀ ਵਾਲੀ ਕਵੇਰੀ 468, ਅਤੇ ਆਹ ਜਿਹੜੀ ਹੈਗੀ ਹੈ ਸਾਵਾ 134 ਬਿਨਾਂ ਮਲਚਿੰਗ ਤੋਂ ਜਿਹੜੀ ਬੀਜੀ ਗਈ, ਅਤੇ ਡਿਫਰੈਂਸ ਤੁਹਾਨੂੰ ਮੇਰਾ ਖਿਆਲ 'ਚ ਸਾਫ ਨਜ਼ਰ ਆਉਂਦਾ ਹੋਵੇਗਾ, ਗਰੋਥ ਪੱਖੋਂ, ਕੱਦ ਕਾਠ ਪੱਖੋਂ, ਬਿਲਕੁਲ ਕਲਰ ਪੱਖੋਂ ਵੀ, ਕਲਰ ਪੱਖੋਂ ਵੀ, ਅਤੇ ਇੰਨਾ ਫਰਕ ਪੈਂਦਾ ਹੈਗਾ ਮਲਚਿੰਗ ਵਾਲੀ ਪਨੀਰੀ ਦਾ ਬਿਨਾਂ ਮਲਚਿੰਗ ਕੀਤੇ ਬੀਜੀ ਗਈ ਪਨੀਰੀ ਦੇ ਨਾਲ, ਜ਼ਹਿਰ ਪਾਉਣੋਂ ਆਪਾਂ ਬਚਦੇ ਹਾਂ। ਅਤੇ ਸਭ ਤੋਂ ਵੱਡੀ ਗੱਲ ਨਦੀਨ ਨਾਸ਼ਕ ਜ਼ਹਿਰ ਪਨੀਰੀ ਵਾਲੀ ਕਿਆਰੀ ਦੇ ਵਿੱਚ ਪਾਉਣ ਦੀ ਲੋੜ ਨਹੀਂ ਪੈਂਦੀ, ਉਹ ਜ਼ਹਿਰ ਜਿਹੜਾ ਹੈਗਾ ਝਟਕਾ ਲਾਉਂਦਾ। ਤੁਸੀਂ ਜਾਦਵਿੰਦਰ ਜੀ ਕੁਝ ਦਿਖਾਉਣਾ ਚਾਹੁੰਦੇ ਆ ਉਹਨੂੰ ਦੇਖੋ, ਅਤੇ ਇੱਧਰ ਵੀ ਤੁਹਾਨੂੰ ਦਿਖਾਉਣੇ ਆ। ਹਾਂਜੀ, ਕਿਉਂਕਿ ਆਪਾਂ 20-30 ਵਾਲੀ ਆਪਾਂ ਗੱਲ ਵੀ ਕਰਨੀ ਆ, ਇਹਦੇ ਵਿੱਚ ਜਿਹੜਾ ਹੈਗਾ ਪੌਦੇ ਦੀ ਜਿਹੜੀ ਬੀਜ ਦੇ ਬੀਜ ਨੂੰ ਅਸੀਂ ਟ੍ਰਾਈਕੋਡਰਮਾ ਜਿਹਨੂੰ ਸੰਜੀਵਨੀ ਕਹਿੰਦੇ ਆ, ਬਿਲਕੁਲ ਉਹਦੇ ਨਾਲ ਟ੍ਰੀਟ ਕਰਕੇ ਬੀਜਿਆ ਸੀ ਉਦੋਂ ਪਹਿਲਾਂ। ਇਹ ਜੜ ਤੁਸੀਂ ਦੇਖ ਪਾ ਰਹੇ ਹੋਵੋਗੇ, ਜੜ ਦੀ ਗਰੋਥ ਠੀਕ ਹੈ ਜੀ, ਅਤੇ ਚਿੱਟੀਆਂ ਵਾ ਬਿਲਕੁਲ, ਜੜਾਂ ਦਾ ਰੰਗ ਵੀ ਬਿਲਕੁਲ ਚਿੱਟਾ। ਇੱਧਰ ਜਿਹੜਾ ਹੈਗਾ ਇਹ ਵੀ ਚਿੱਟਾ ਹੈ, ਰੰਗ ਬੇਸ਼ੱਕ ਚਿੱਟਾ ਹੈਗਾ ਪਰ ਜਿਹੜੀ ਗਰੋਥ ਹੈ ਉਹ ਘੱਟ ਹੈ, ਉਹ ਤੁਸੀਂ ਆਪ ਦੇਖ ਲਓ ਵੀ ਕਿੰਨਾ ਕੁ ਫਰਕ ਹੈ ਗਰੋਥ ਪੱਖੋਂ ਠੀਕ ਹੈ ਜੀ। ਤਾਂ ਹੁਣ ਬੀਜ ਨੂੰ ਲਾਇਆ ਗਿਆ ਟ੍ਰਾਈਕੋਡਰਮਾ, ਪਰ ਉਸ ਤੋਂ ਪਹਿਲਾਂ ਇੱਕ ਕੰਮ ਹੋਰ ਕੀਤਾ ਗਿਆ ਸੀ, ਉਹ ਕੀ ਕੀਤਾ ਗਿਆ ਸੀ? ਉਹ ਆਪਾਂ ਬੀਜ ਤਗੜਾ ਮਾੜਾ ਅੱਡ ਕੀਤਾ ਸੀ, ਜਿਵੇਂ ਤੁਸੀਂ ਕਿਹਾ ਸੀ ਕਿ ਲੂਣ ਵਾਲੇ ਪਾਣੀ ਦੇ ਵਿੱਚ ਆਲੂ ਸੁੱਟ ਕੇ ਜਦੋਂ ਆਲੂ ਤਾਰਾਇਆ ਜੀ, ਉਦੋਂ ਬਾਅਦ ਆਪਾਂ ਆਲੂ ਕੱਢ ਕੇ ਬੀਜ ਪਾਉਣਾ ਤਾਰ ਬੰਨ ਕੇ ਉਵੇਂ ਪਾਇਆ ਗਿਆ, ਅਤੇ ਜਿਹੜਾ ਬੀਜ ਮਾੜਾ ਸੀ ਸਾਰਾ ਉੱਪਰ ਆ ਗਿਆ ਸੀ ਉਹ ਆਪਾਂ ਸਾਰਾ ਕੱਢਤਾ ਹੈ। ਉਹਦੇ ਵਿੱਚ ਵੀ ਚੌਲ ਹੈਗੇ ਸੀ, ਮਤਲਬ ਦੇਖਣ ਨੂੰ ਵੀ ਲੱਗਦਾ ਸੀ ਪਰ ਉਹ ਮਾੜਾ ਸੀ, ਆਪਾਂ ਸਾਰਾ ਕੱਢਤਾ 3-4 ਵਾਰ ਲਾ ਕੇ, ਫਿਰ ਉਸ ਤੋਂ ਬਾਅਦ 24 ਘੰਟੇ ਭੇਜ ਕੇ ਅਤੇ ਫਿਰ ਟ੍ਰਾਈਕੋਡਰਮਾ ਲਾ ਕੇ ਅਤੇ ਸਵਾਹ ਲਾ ਕੇ ਫਿਰ ਬੀਜਿਆ ਗਿਆ। ਸੋ ਦੋਸਤੋ, ਪਹਿਲਾਂ ਲੂਣੇ ਪਾਣੀ ਦੇ ਵਿੱਚੋਂ ਤਕੜਾ ਮਾੜਾ ਬੀਜ ਅਲੱਗ ਕੀਤਾ ਗਿਆ, ਫਿਰ ਜਿਹੜਾ ਤਕੜਾ ਬੀਜ ਸਾਡੇ ਹੱਥ ਆਇਆ ਉਹਨੂੰ ਚੰਗੀ ਤਰ੍ਹਾਂ 2-3 ਵਾਰੀ ਸਾਦੇ ਪਾਣੀ ਨਾਲ ਖੁੱਲ੍ਹਾ ਡੁੱਲਾ ਧੋ ਲਿਆ, ਧੋ ਕੇ ਜੀਭ ਨਾਲ ਚੱਖ ਕੇ ਦੇਖਿਆ ਵੀ ਲੂਣ ਤਾਂ ਨਹੀਂ ਲੱਗਿਆ। ਜਦੋਂ ਸਾਨੂੰ ਤਸੱਲੀ ਹੋ ਗਈ ਵੀ ਬੀਜ ਉੱਤੋਂ ਲੂਣ ਉੱਤਰ ਗਿਆ, ਫਿਰ ਉਸ ਬੀਜ ਨੂੰ 24 ਘੰਟਿਆਂ ਲਈ ਸਾਦੇ ਪਾਣੀ 'ਚ ਭਿਉਂ ਕੇ ਰੱਖਿਆ, ਫਿਰ ਉਸ ਬੀਜ ਨੂੰ ਤਰਪਾਲ 'ਤੇ ਢੇਰੀ ਕਰਕੇ ਉਹਦਾ ਪਾਣੀ ਰੁੜ ਗਿਆ, ਅਤੇ
ਢੇਰੀ ਕੀਤੇ ਹੋਏ ਬੀਜ ਦੇ ਵਿੱਚ ਟ੍ਰਾਈਕੋਡਰਮਾ ਜਿਹੜਾ ਸੰਜੀਵਨੀ ਜਿਹਨੂੰ ਕਹਿੰਦੇ ਆ ਉਹ ਮਿਕਸ ਕੀਤਾ ਗਿਆ ਸਵਾਹ ਨਾਲ ਮਲ ਕੇ ਉਹਦਾ ਛੱਟਾ ਦੇ ਦਿੱਤਾ ਗਿਆ ਇੱਕ ਕਿਆਰੀ ਦੇ ਵਿੱਚ ਜਿਹਦੇ 'ਚ ਕਵੇਰੀ 468 ਸੀ ਉਹਦੇ 'ਚ ਮਲਚਿੰਗ ਕਰ ਦਿੱਤੀ ਗਈ ਜਿਹਦੇ 'ਚ ਸਾਦਾ 134 ਸੀ ਉਹਦੇ 'ਚ ਮਲਚਿੰਗ ਨਹੀਂ ਕੀਤੀ ਗਈ ਹੁਣ ਦੋਨਾਂ ਦਾ ਜਿਹੜਾ ਫਰਕ ਹੈ ਉਹ ਤੁਸੀਂ ਦੇਖ ਲਿਆ ਆਸ ਕਰਦੇ ਹਾਂ ਗੱਲ ਸਮਝ ਪੈ ਗਈ ਹੋਏਗੀ ਬਿਲਕੁਲ ਜੇ ਗੱਲ ਸਮਝ ਪੈ ਗਈ ਹੋਵੇ ਤਾਂ ਉਹਨੂੰ ਕੰਮ ਲਾਇਓ ਪੱਲੇ ਬੰਨ ਲਿਓ ਭਗਤ ਪੂਰਨ ਸਿੰਘ ਜੀ ਨੇ ਪਾਗਲ ਅਤੇ ਕਮਲਾ ਸ਼ਬਦਾਂ ਦੇ ਅਰਥ ਸਮਝਾਉਂਦੇ ਹੋਏ ਕਿਹਾ ਸੀ ਪਾਗਲ ਜਿਹੜਾ ਕਿਸੇ ਗੱਲ ਨੂੰ ਪਾ ਜਾਵੇ ਉਹ ਹੋ ਗਿਆ ਪਾਗਲ ਅਤੇ ਜਿਹੜਾ ਪਾਈ ਹੋਈ ਗੱਲ ਨੂੰ ਕੰਮ ਲਾ ਦੇ ਉਹ ਹੋ ਗਿਆ ਕਮਲਾ ਪ੍ਰਤੱਖ ਤਾਂ ਹੁਣ ਤੁਸੀਂ ਆਜ਼ਾਦੀ ਨੂੰ ਕਮਲਾ ਕਹਿ ਸਕਦੇ ਹੋ ਅਤੇ ਤੁਸੀਂ ਬਾਹਲੇ ਸਿਆਣੇ ਹੋ ਬਾਹਲੀ ਸਿਆਣਪ ਨਹੀਂ ਚੰਗੀ ਹੁੰਦੀ ਪਾਗਲ ਹੋ ਜਾਓ ਕਮਲੇ ਹੋ ਜਾਓ ਸਿਆਣਪ ਛੱਡ ਦਿਓ ਅਤੇ ਇਹ ਜਿਹੜੀ ਸਿਆਣਪ ਵਾਲੀ ਖੇਤੀ ਹੈ ਤੁਹਾਡੀ ਹਰੀ ਕ੍ਰਾਂਤੀ ਵਾਲੀ ਇਹ ਤੁਹਾਨੂੰ ਕਿੱਥੋਂ ਕਿੱਥੇ ਲੈ ਕੇ ਆ ਗਈ ਹੈ ਤੁਹਾਨੂੰ ਧਿਆਨ 'ਚ ਹੋਏਗਾ ਦੋ ਚੀਜ਼ਾਂ ਹੋਰ ਪੰਜਾਬੀ ਕੁਛ ਕਹਿਣਾ ਚਾਹੁੰਦਾ ਬਾਈ ਹਾਂ ਇੱਕ ਦੂਜਾ ਹੋਰ ਐਡ ਕਰਨੀ ਆਪਾਂ ਜਿੱਥੇ ਕਿਸੇ ਦੇ ਖੇਤ 'ਚ ਬੀਜੀ ਸੀ ਪਹਿਲੀ ਮਲਚਿੰਗ ਵਾਲੀ ਪਨੀਰੀ ਜਿਹੜੀ PR 147 ਅਤੇ 121 ਆਪਣੀ ਆਪਾਂ ਨੋਰਮਲ ਆਪਾਂ ਕੈਮੀਕਲ ਨਹੀਂ ਕੋਈ ਵਰਤਿਆ ਹੈ ਨਾ ਉਹਦੇ ਵਿੱਚ ਵੀ ਸਾਦਾ ਹੀ ਰੱਖਿਆ ਜੋ ਵੀ ਸਿੰਪਲ ਹੀ ਅਤੇ ਲਾਗੇ ਫੁੱਲ ਕੈਮੀਕਲ ਸੀ ਅਤੇ ਉਹਨਾਂ ਦੀ ਪਨੀਰੀ ਨੂੰ ਫੰਗਸ ਆ ਗਈ ਇੱਕ ਵਾਰ ਮੈਂ ਤੁਹਾਨੂੰ ਫੋਟੋ ਭੇਜੀਆਂ ਸੀ ਜੜ੍ਹਾਂ ਦੀਆਂ ਹਾਂਜੀ ਗਲਣੀਆਂ ਸ਼ੁਰੂ ਹੋ ਗਈਆਂ ਹਾਂਜੀ ਅਤੇ ਆਪਣੀ ਹਜੇ ਤੱਕ ਉੱਦਾਂ ਦੀ ਉੱਦਾਂ ਖੜੀ ਹੈ ਪਨੀਰੀ ਜੀ ਅਤੇ ਆਪਾਂ ਉਹ ਪੁੱਟ ਕੇ ਖੇੜਾਂ 'ਤੇ ਲਾ ਦਿੱਤੀ ਆ ਜੀ ਪਨੀਰੀ ਅਤੇ ਉਹਨਾਂ ਦੀ ਪਨੀਰੀ ਹਜੇ ਵੀ ਖੱਟੀ ਆ ਤੁਸੀਂ ਸ਼ੋਟ ਇੱਕ ਲੈ ਲਿਓ ਜੇ ਲੈਣਾ ਆਇਆ ਤਾਂ ਠੀਕ ਹੈ ਸੋ ਦੋਸਤੋ ਸਾਡੀ ਜਿਹੜੀ ਪਨੀਰੀ ਹੈ ਉਹ ਖੇਤ ਦੇ ਵਿੱਚ ਲੱਗ ਵੀ ਚੁੱਕੀ ਆ ਖੇੜਾਂ ਪਾਈਆਂ ਗਈਆਂ ਅਤੇ ਉਹ ਤੁਸੀਂ ਦੇਖ ਪਾ ਰਹੇ ਹੋਵੋਗੇ ਅਤੇ ਜਿਹੜੀ ਨਾਲ ਹੀ ਗੁਆਂਢੀਆਂ ਦੀ ਪਨੀਰੀ ਸੀ ਉਹ ਖੇਤ ਦੇ ਵਿੱਚ ਔਖੇ ਸੌਖੇ ਸਾਹ ਲੈ ਰਹੀ ਹੈ ਬਿਲਕੁਲ ਜੀ ਹੈ ਜੀ ਫੁੱਲ ਕੈਮੀਕਲ ਫੁੱਲ ਕੈਮੀਕਲ ਆ ਉਹਨਾਂ ਦਾ ਕੈਮੀਕਲਾਂ 'ਤੇ ਭਰੋਸਾ ਸੀ ਸਾਡਾ ਕੁਦਰਤ 'ਤੇ ਭਰੋਸਾ ਸੀ ਅਤੇ ਸਾਡਾ ਭਰੋਸਾ ਜਿੱਤਿਆ ਆਸ ਕਰਦੇ ਹਾਂ ਤੁਹਾਨੂੰ ਗੱਲ ਸਮਝ ਆ ਗਈ ਹੋਏਗੀ ਸਮਝ ਆ ਗਈ ਹੋਈ ਤਾਂ ਇਹਨੂੰ ਕੰਮ ਲਾ ਦਿਓ ਪਹਿਲਾਂ ਪਾਗਲ ਹੋ ਜਾਓ ਫਿਰ ਕਮਲੇ ਹੋ ਜਾਓ ਸਿਆਣਿਆਂ ਨੇ ਪੰਜਾਬ ਡੋਲਤਾ ਬਿਲਕੁਲ ਜੀ ਚੰਗੀਆਂ ਲੱਗੀਆਂ ਹੁਣ ਗੱਲਾਂ ਤਾਂ ਵੀਡੀਓ ਕਰਿਓ ਸ਼ੇਅਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਬੈਲ ਆਈਕੋਨ 'ਤੇ ਕਰ ਦਿਓ ਕਲਿੱਕ ਅੱਜ ਲਈ ਇੰਨਾ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ